ਬਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸੰਦੀਪ ਜੀ ਹੋਰ ਬਾਜੀ ਕਿਦਾਂ ਬਸ ਠੀਕ ਹੈ ਸੰਦੀਪ ਜੀ ਤੁਸੀਂ ਸੁਣਾਓ ਵੇਖਿਆ ਮਾਲ ਜੀ ਵੇਖਿਆ ਮਾਲ ਸੰਦੀਪ ਜੀ ਚਲੋ ਅੱਜ ਫਿਰ ਕਿੰਨੇ ਜੀ ਅੱਜ ਚਾਰ ਪਸ਼ੂ ਹੈ ਸੰਦੀਪ ਜੀ ਚਲੋ ਸੁਈਆਂ ਸੁਈਆਂ ਸਾਰੀਆਂ ਜੀ ਤਿੰਨ ਮੱਝਾਂ ਸੱਜਰਾਂ ਜੇ ਤੇ ਇੱਕ ਟੋਪੜ ਜੀ ਚਲੋ ਕਿੱਧਰ ਲੱਗੀ ਜੀ ਇੱਧਰ ਲੱਗ ਗਈ ਆ ਜੀ ਦੱਸੋ ਜੀ ਫਿਰ ਇੱਕ ਟਾਈਮ ਕਰਾ ਜੀ ਸੁਈ ਨੂੰ ਇਹਨੂੰ ਸੁਈ ਨੂੰ ਅੱਜ ਸੰਦੀਪ ਜੀ ਦੱਸ ਦੇ ਰੋ ਗਏ ਜੀ ਹਾਂਜੀ ਦੁੱਧ ਬਾਜੀ ਕਿਦਾਂ ਸਹੀ ਦੁੱਧ ਸੰਦੀਪ ਜੀ ਇਹਦੇ 12 ਤੋਂ 13 ਲੀਟਰ ਪਿਆ 12 ਤੋਂ 13 ਲੀਟਰ ਹੈ ਹਾਂਜੀ ਲੋ ਇੱਧਰ लो जी 12-13 लीटर तैयार है जी सोहनी झोटी है दूजा सूआ जी दूसरा सूआ चो आज बिलकुल वधिया आज आज मैं इधर जान देने गड्डिया थोड़ी है ना जी सारिया हौली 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 बच्चा मर की आ गया जी बंद कट्टा आ गया बंद बंद तुसी आप फड़ लो जी हाँ जी भाई जी संदीप जी ने बोला 1 लाख रुपया जी हाँ जी ते जो 2000 रुपया मानता 98000 हाँ जी और अपनी खुशी ना कर दो मां ये जी संदीप जी है माजी का दूसरा सुधार ये हाँ जी तेरे मगर ही कटा ले हाँ दूध कितना जी दूध देख ले 10 लीटर तैयार जी अब तारा तो बराबर हो गए जी कट्टा मगर दे है ना जी लो जी चंगी झोटी है देखो नड़ा नुड़ा दोवें पास आ जाओ जी आज हाँ जी भाई जी संदीप बोलेगा 90000 85000 दी दे 80000 जी हां नहीं छोड़ी होगी ओ जे छोड़ हो गया चलो ठीक है आ है जी ये कह रहे हम जी टोकरा जी नहीं सज्जरा जी सज्जरा ठीक है इनु आज पांचवा दिन सवेरो आया जी हां जी तो दो तेरे थले भी 9-10 किलो तैयार हो 9-10 किलो तैयार है ये भी खोलो ये लाइयां इधर ही है सारीयां इधर भी है संदीप इधर ये टूटी है जी देखो नहीं काटो बाहर को नहीं आएगा तो आज आज बाटी हाँ जी भाई जी संदीप जी 88000 रुपया 88000 3000 रुपया तो भी छोड़ देंगे 88000 88000 जान बंदो टोकरे केड़ी है जी टोकरे इधर है ਕਲੀ ਟੁਕੜੇ ਕੱਪੜ ਵੀ ਨਾਲ ਸੰਦੀਪ ਜੀ ਬਣੀ ਆ ਪਰ ਉਹਦੀ ਗਾਰੰਟੀ ਕੋਈ ਨਹੀਂ ਹੈ ਜੀ ਅੱਛਾ ਦੁੱਧ ਕਿੰਨਾ ਜੀ ਦੁੱਧ 7 ਲੀਟਰ ਹੈਗਾ ਜੀ ਭਾਈ ਚੁਆਈ ਕਰਨ ਵਾਲੀ ਪਈ ਹੈ ਨਾ ਚੁਆਈ ਕਰਨ ਵਾਲੀ ਲੇਟ ਹੋ ਗਈ ਥੋੜਾ ਹੈਗਾ ਲਓ ਜੀ 7 ਕਿਲੋ ਤਾਂ ਹੈਗਾ ਜੀ ਤੇ ਪਰ ਖਾਲੀ ਕਰਕੇ ਦੇਣੀ ਕਿ ਨਹੀਂ ਭਾਈ ਜੀ ਜੀ ਖਾਲੀ ਕਰਕੇ ਦੇਣੀ ਬਿਲਕੁਲ ਜੀ ਲੈ ਲੈ ਚੁਆਈ ਦਾ ਟਾਈਮ ਹੋਇਆ ਯਾਰ ਹਾਂ ਜੀ ਹਾਂ ਬਿਲਕੁਲ बच्चा तो नहीं होना जी नहीं बच्चा नहीं है आ जाओ भाजी आ जाओ चल ले तो भाजी फिर इनकी कीमत है हाँ जी संदीप जी 60000 रुपया मतलब 55000 रुपया ना दे दे 55000 और जान ਕਰਦਾਂਗੇ ਮਾਨਤਾ ਕਰਦਾਂ ਜੈ ਜੀ ਕਰਦੇ ਤੁਸੀਂ ਦੱਸ ਦਿਓ ਆਪ ਹੀ ਕਰਦੇ ਮੌਕੇ ਤੇ ਕਰਦੇ ਚਲੋ ਮੌਕੇ ਤੇ ਕਰਦੇ ਚਲੋ ਠੀਕ ਹੈ ਦੇਖੋ ਜੀ ਆ ਪਸ਼ੂ 4 ਪਾਈਆਂ ਕੋਲ ਜੀ 3 ਸੁਈਆਂ ਹੋਈਆਂ 1 ਟੋਕਰ ਬੱਚੇ ਚੈੱਕ ਕਰਾਓ ਇਹਨਾਂ ਦੇ ਸੰਦੀਪ ਜੀ 1 ਨੰਬਰ ਝੋਟੀ ਦਾ ਬੱਚਾ ਅੱਛਾ ਜੀ ਆ ਇਹ 1 ਨੰਬਰ ਦਾ ਜੀ ਹਾਂਜੀ 1 ਨੰਬਰ ਦਾ ਠੀਕ ਆ ਇਹ 2 ਨੰਬਰ ਦਾ ਠੀਕ ਹੈ ਜੀ ਇਹ ਨਿੱਕਾ 5-6 ਦਿਨਾਂ ਦਾ ਬੱਚਾ ਕੱਟੇ ਹੀ ਇਸ ਨਹੀਂ ਤਿੰਨੋਂ ਕੱਟੇ ਜੀ ਤਿੰਨੇ ਕੱਟੇ ਹਾਂਜੀ ਦੇਖੋ ਬਸ ਆ ਲੈ ਚੈੱਕ ਕਰਕੇ ਚੁਆਈ ਕਰਕੇ ਪਾਸ ਕਰਾ ਨਾ ਭਾਈ ਜੀ ਹਾਂਜੀ ਆ ਜਾਓ ਆ ਜਾਓ ਬੋਲੋ ਜੀ ਨੰਬਰ ਨੰਬਰ ਸੰਦੀਪ ਜੀ 94648 67214 ਠੀਕ ਹੈ ਸ਼ਹਿਰ ਬਟਾਲਾ ਸ਼ਹਿਰ ਬਟਾਲਾ ਨੀਅਰ ਰੇਲਵੇ ਸਟੇਸ਼ਨ ਸਤਿ ਸ਼੍ਰੀ ਅਕਾਲ